ਦੇਸ਼ ਪ੍ਰਦੇਸ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਤੇ ਰੇਡੀਓ ਫਿਲਮ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ। ਮੈਂ ਅਨੁਜਾ ਸ਼ਰਮਾ ਤੇ ਜਿਸ ਵਕਤ ਗੱਲ ਕੀਤੀ ਜਾਂਦੀ ਹੈ ਬਹਿਬਲ ਕਲਾਂ ਬੇਅਦਬੀ ਮਾਮਲੇ ਦੀ, ਕੋਟ ਕਪੂਰਾ ਗੋਲੀ ਕਾਂਡ ਦੇ ਮਾਮਲੇ ਦੀ, ਦੋਨਾਂ ਮੁੱਦਿਆਂ ਤੇ ਪੰਜਾਬ ਜਿਹੜੀ ਹੈਗੀ ਹੈ ਸਿਆਸਤ ਖੇਡ ਰਹੀ ਹੈ। ਭਾਵੇਂ ਕੋਈ ਵੀ ਸਿਆਸੀ ਪਾਰਟੀ ਹੋਵੇ, ਇਹ ਮੁੱਦਿਆਂ ਨੂੰ ਚੱਕਦੀ ਚੱਕਦੀ ਹੈ 2022 ਦੀਆਂ ਚੋਣਾਂ ਵਾਸਤੇ। ਇਸ ਵਕਤ ਸਾਡੇ ਨਾਲ ਕੋਟ ਕਪੂਰਾ ਗੋਲੀ ਕਾਂਡ ਮਾਮਲੇ ਦੇ ਵਿੱਚ ਜਿਹੜੇ ਵਿਟਨੈਸ ਸੀ, ਜਿਨ੍ਹਾਂ ਦੇ ਸੱਟ ਲੱਗੀ, ਉਹ ਸਾਡੇ ਨਾਲ ਮੌਜੂਦ ਨੇ। ਅਜੀਤ ਸਿੰਘ ਜੀ, ਅਜੀਤ ਜੀ, ਕੀ ਘਟਨਾ ਵਾਪਰੀ ਸੀਗੀ ਜਿਸ ਵਕਤ ਤੁਹਾਡੇ ਗੋਲੀ ਲੱਗੀ? ਕੌਣ ਸੀਗਾ ਜਿਹੜਾ ਮੁੱਖ ਦੋਸ਼ੀ? ਕਿੰਨੇ ਮਾਰੀ ਗੋਲੀ? ਕੁਛ ਯਾਦ ਹੈ ਉਸ ਵੇਲੇ ਦਾ? ਬਿਲਕੁਲ ਜੀ, ਯਾਦ ਆ। ਅਸੀਂ ਜਦੋਂ ਅਸੀਂ ਧਰਨੇ 'ਚ ਬੈਠੇ ਸੀਗੇ, ਸ਼ਾਂਤਮਈ ਸੰਗਤਾਂ ਦੇ ਬੈਠਿਆਂ 'ਤੇ ਲਾਠੀ ਚਾਰਜ ਕੀਤਾ, ਪਾਣੀ ਦੀਆਂ ਵਿਛਾੜਾਂ ਮਾਰੀਆਂ, ਉਸ ਤੋਂ ਬਾਅਦ ਬਿਨਾਂ ਕੋਈ ਵਾਰਨਿੰਗ ਕੀਤੇ ਅਤੇ ਸੰਗਤਾਂ ਦੇ ਉੱਪਰ ਫਾਇਰ ਖੋਲਿਆ ਗਿਆ, ਗੋਲੀਆਂ ਮਾਰੀਆਂ ਗਈਆਂ ਅਤੇ ਜਿਨ੍ਹਾਂ ਦੇ ਵਿੱਚ ਗੋਲੀ ਮੇਰੀ ਵੀ ਲੱਗੀ ਸੀ ਉਸ ਟਾਈਮ। ਕੌਣ ਸੀਗਾ ਪੁਲਿਸ ਵਾਲਾ ਉੱਥੇ, ਕੁਛ ਯਾਦ ਹੈਗਾ? ਨਹੀਂ, ਪੁਲਿਸ ਵਾਲੇ ਦਾ ਜਿਹੜੀ ਕਿ ਤਾਂ ਫੇਸ ਟੂ ਫੇਸ ਨਹੀਂ ਯਾਦ, ਪਰ ਅਸੀਂ ਵਰਦੀ ਦੇ ਵਿੱਚ ਜਿਹੜੇ ਮੁਲਾਜ਼ਮ ਸੀਗੇ ਸਾਰੇ ਵੇਖਿਆ, ਸ਼ਰੇਆਮ ਸਾਹਮਣੇ ਤੋਂ ਗੋਲੀਆਂ ਮਾਰਦੇ ਸੀ, ਪਥਰਾਵ ਕਰ ਰਹੇ ਸੀਗੇ ਅਤੇ ਉਹਨਾਂ ਦੇ ਖਿਲਾਫ਼ ਵੀ ਫਿਰ ਅਸੀਂ ਜਾਣੀ ਕਿ ਕਹਿ ਲਓ ਜਿਹੜਾ ਕੇਸ ਦਰਜ ਕਰਵਾਇਆ। ਅਸੀਂ ਚਾਹੁੰਦੇ ਸੀ ਉੱਥੋਂ ਦੇ ਜਿਹੜੇ ਸੀਨੀਅਰ ਆਫਿਸਰ ਸੀਗੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਵੀਡੀਓ ਜਿਹੜੀਆਂ ਹੈਗੀਆਂ ਕਲਿੱਪ ਸੀਗੀਆਂ, ਉਹ ਸਾਰੀਆਂ ਸੀਸੀਟੀਵੀ ਕੈਮਰੇ ਦੀਆਂ ਹੈਗੀਆਂ ਨੇ, ਵੀ ਜਾਣੀ ਕਿ ਕੈਮਰੇ ਦੇ ਵਿੱਚ ਰਿਕਾਰਡਿੰਗ ਆ। ਪੁਲਿਸ ਵਾਲੇ ਫਾਇਰਿੰਗ ਕਰ ਰਹੇ ਆ, ਪੁਲਿਸ ਵਾਲੇ ਨੇ ਫਾਇਰ ਲੱਗਣ ਤੋਂ ਬਾਅਦ ਜੇ ਕੋਈ ਜ਼ਖਮੀ ਹੁੰਦਾ ਉਹਨੂੰ ਕੁੱਟ ਵੀ ਰਹੇ ਆ, ਲਾਠੀਆਂ ਮਾਰ ਰਹੇ ਆ, ਉਹਨਾਂ ਨੂੰ ਲੱਤਾਂ ਮਾਰੀਆਂ ਜਾ ਰਹੀਆਂ, ਉਹ ਸਾਰੀਆਂ ਜਿਹੜੇ ਕਹਿ ਲਓ ਜਾਂਚ ਦੇ ਅਧੀਨ ਨੇ, ਉਹ ਗੱਲਾਂ ਸਾਰੀਆਂ ਪਈਆਂ ਵੀਡੀਓ ਰਿਕਾਰਡਿੰਗ। ਜਿਹੜੀ ਸਿਆਸੀ ਪਾਰਟੀਆਂ ਨੇ ਅੱਜ ਸਿਆਸਤ ਖੇਡ ਰਹੀਆਂ ਨੇ, ਸਾਰੇ ਕਹਿੰਦੇ ਨੇ ਕਿ ਅਸੀਂ ਬਹਿਬਲ ਕਲਾਂ ਅਤੇ ਜਿਹੜਾ ਕੋਟ ਕਪੂਰਾ ਗੋਲੀ ਕਾਂਡ ਹੈਗਾ ਆ ਉਹਨੂੰ ਮੱਦੇਨਜ਼ਰ ਰੱਖ ਕੇ ਪਹਿਲਾਂ ਉਹਨੂੰ ਸੋਲਵ ਕਰਾਂਗੇ, ਫਿਰ 2022 ਦੀਆਂ ਚੋਣਾਂ ਲੜਾਂਗੇ। ਆ ਸਿਆਸਤ ਨੂੰ ਕਿਵੇਂ ਦੇਖਦੇ ਹੋ? ਸਿਆਸਤ ਜੀ, ਇਸ ਮੁੱਦਿਆਂ 'ਤੇ ਨਾ ਜਿਹੜੇ ਸੰਵੇਦਨਸ਼ੀਲ ਮੁੱਦੇ ਹੁੰਦੇ ਆ, ਪੰਜਾਬ ਦੇ ਬੇਅਦਬੀ ਦਾ ਹੋਵੇ, ਚਾਹੇ ਗੋਲੀ ਕਾਂਡ ਬਹਿਬਲ ਕਲਾਂ ਦਾ ਹੋਵੇ, ਕੋਟ ਕਪੂਰਾ ਦਾ ਹੋਵੇ, ਇਹਨਾਂ ਮਾਮਲਿਆਂ 'ਤੇ ਸਿਆਸਤ ਬਿਲਕੁਲ ਨਹੀਂ ਕਰਨੀ ਚਾਹੀਦੀ। ਹੋਰ ਬਥੇਰੇ ਮਸਲੇ ਹੈਗੇ ਆ ਪੰਜਾਬ ਦੇ, ਉਹਨਾਂ 'ਤੇ ਸਿਆਸਤ ਕਰੋ, ਉਹਨਾਂ ਨੂੰ ਹੱਲ ਕਰੋ। ਪਰ ਜੇ ਹੁਣ ਇੱਕ ਪਾਸੇ ਦਾ ਪੋਲੀਟੀਕਲ ਜਿਹੜੇ ਬੰਦੇ ਹੈਗੇ ਇਹ ਕਹਿੰਦੇ ਹੈਗੇ ਕਿ ਅਸੀਂ ਜਿਹੜਾ ਕੋਰਟ ਕਚਹਿਰੀ ਦਾ ਮਾਮਲਾ ਉਹਦੇ ਵਿੱਚ ਅਸੀਂ ਇਨਵੋਲਵ ਨਹੀਂ ਹੋ ਸਕਦੇ, ਇਹ ਕੰਮ ਕੋਰਟ ਦਾ, ਪੁਲਿਸ ਨੇ ਜਾਂਚ ਕਰਨੀ ਆ, ਕੋਰਟ ਦੇ ਫੈਸਲੇ ਆਉਣਗੇ, ਜੋ ਵੀ ਉੱਥੇ ਟ੍ਰਾਇਲ ਚੱਲਣਗੇ ਉਹਨਾਂ ਦੇ ਫੈਸਲੇ ਹੋਣਗੇ। ਜੇ ਇਹ ਉਹਦੇ 'ਚ ਇੰਟਰਫੇਅਰ ਕਰ ਨਹੀਂ ਸਕਦੇ ਤਾਂ ਇਹ ਨਾ ਤਾਂ ਉਹਦੇ 'ਚ ਬੋਲਣ, ਇਹ ਕਹਿ ਨਹੀਂ ਸਕਦੇ ਕਿਸੇ ਨੂੰ ਵੀ ਅਸੀਂ ਨਾਮ ਲੈ ਕੇ ਵੀ ਇਸ ਬੰਦੇ ਨੂੰ ਪਸਾਵਾਂਗੇ, ਅਸੀਂ ਇਸ ਨੂੰ ਪਸਾਵਾਂਗੇ, ਅਸੀਂ ਇਹਦੇ 'ਤੇ ਕਾਰਵਾਈ ਕਰਾਵਾਂਗੇ। ਜਦੋਂ ਇਹ ਕੋਰਟ ਦੇ ਮਾਮਲੇ 'ਚ ਕੁਝ ਕਰ ਹੀ ਨਹੀਂ ਸਕਦੇ ਪੋਲੀਟੀਕਲ ਬੰਦੇ, ਤਾਂ ਇਹਨਾਂ ਨੂੰ ਬਿਲਕੁਲ ਇੱਦਾਂ ਸਟੇਟਮੈਂਟ ਨਹੀਂ ਦੇਣੀ ਚਾਹੀਦੀ। ਅਤੇ ਜੇ ਇਹ ਦੇ ਰਿਹਾ ਤਾਂ ਸਿਰਫ ਸਿੱਧੀ ਗੱਲ ਇਹ ਕਿ ਪੰਜਾਬ ਦੇ ਭੋਲੇ ਲੋਕਾਂ ਨੂੰ ਆਪਦੇ ਜਾਲ 'ਚ ਫਸਾਉਣ ਦੇ ਲਈ, ਵੋਟਾਂ ਵਟੋਰਨ ਦੇ ਲਈ ਕਰ ਰਹੇ ਆ, ਅਤੇ ਇਹਨਾਂ ਨੂੰ ਇੱਦਾਂ ਦੀਆਂ ਗੱਲਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਜੀ। ਜੇਕਰ ਗੱਲ ਕੀਤੀ ਜਾਵੇ ਤੇ ਕੌਣ ਤੁਸੀਂ ਮੁੱਖ ਜ਼ਿੰਮੇਵਾਰ ਸਮਝਦੇ ਹੋ ਬਹਿਬਲ ਕਲਾਂ ਬੇਅਦਬੀ ਮਾਮਲਾ ਜਿਹੜਾ ਹੋਇਆ ਆ, ਕਿਹਨੂੰ ਸਮਝਦੇ ਹੋ ਕਿ ਮੁੱਖ ਆਰੋਪੀ ਕੌਣ ਨੇ ਉੱਥੇ ਦੇ? ਮੁੱਖ ਆਰੋਪੀ ਦੇਖੋ ਜੀ, ਸਾਡੇ ਇਕੱਲੇ ਇੱਕ ਜਣੇ ਦੇ ਸਮਝਣ ਜਾਂ ਨਾ ਸਮਝਣ ਨਾਲ ਕੁਝ ਨਹੀਂ ਹੁੰਦਾ। ਅਤੇ ਜਿਵੇਂ ਡੇਰਾ ਪ੍ਰੇਮੀਆਂ ਨੇ ਉੱਥੇ ਪੋਸਟਰ ਲਗਾਏ, ਬੇਅਦਬੀ ਕੀਤੀ ਉਹਨਾਂ ਨੇ, ਉਹ ਸਾਰੇ ਮੰਨ ਚੁੱਕਿਆ ਕੋਰਟ ਦੇ ਵਿੱਚ, ਉਹਨਾਂ ਦੇ ਬਿਆਨ ਰਿਕਾਰਡ ਪਏ ਆ, ਜੱਜ ਦੇ ਸਾਹਮਣੇ ਹੋਇਆ ਕਿ ਅਸੀਂ ਬੇਅਦਬੀ ਕੀਤੀ, ਅਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ, ਅਸੀਂ ਪੋਸਟਰ ਲਾਏ, ਸਾਡੇ ਡੇਰਾ ਮੁਖੀ ਦੇ ਕਹਿਣ 'ਤੇ ਅਸੀਂ ਕੀਤਾ। ਅਤੇ ਉਸ ਤੋਂ ਬਾਅਦ ਉੱਥੋਂ ਦੀ ਜਿਹੜੀ ਮੌਜੂਦਾ ਸਰਕਾਰ ਸੀ ਉਦੋਂ ਬਾਦਲਕਿਆਂ ਦੀ, ਉਹਨਾਂ ਨੇ ਉਹਨਾਂ ਨੂੰ ਪੂਰਾ ਪੂਰਾ ਸਪੋਰਟ ਕੀਤਾ, ਉਹਨਾਂ ਜਿਵੇਂ ਫਿਲਮ ਦਾ ਰੌਲਾ ਸੀਗਾ ਉਹ ਫਿਲਮ ਦੇ ਪੋਸਟਰਾਂ ਲਈ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ, ਉਹ ਸਾਰਿਆਂ ਨੇ ਰਲ ਮਿਲ ਕੇ ਉਸ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ। ਸੌਦਾ ਸਾਧ ਨੇ ਉੱਥੋਂ ਇਹਨਾਂ ਦੀ ਇਹ ਪਲੈਨਿੰਗ ਤਿਆਰ ਹੋਈ, ਇਹ ਅਸੀਂ ਕਹਿਣ ਦੀ ਗੱਲ ਨਹੀਂ, ਸਾਡੀ ਕਹਿਣ ਦੀ। ਕੋਰਟ ਦੇ ਵਿੱਚ ਬਿਆਨ ਦਰਜ ਪਿਆ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹਨਾਂ ਦੇ, ਕਿ ਅਸੀਂ ਕਿਹਦੇ ਕਹਿਣ 'ਤੇ ਕੀਤੀ, ਕੀ ਹੋਇਆ, ਸਾਰਾ ਮਾਸਲਾ ਇਹ ਸਭ ਨੂੰ ਪਤਾ ਹੀ ਪੰਜਾਬ ਨੂੰ, ਕਿ ਸੌਦਾ ਸਾਧ ਨੇ ਕਰਵਾਇਆ, ਉਹਨਾਂ ਦੇ ਚੇਲਿਆਂ ਨੇ ਕੀਤਾ, ਅਤੇ ਮੌਜੂਦਾ ਗੌਰਮੈਂਟ ਉਹਨਾਂ ਨੂੰ ਸਪੋਰਟ ਕਰਦੀ ਰਹੀ, ਅਤੇ ਅੱਜ ਦੀ ਗੌਰਮੈਂਟ ਵੀ ਉਹਨਾਂ ਨੂੰ ਕਿਸੇ ਤਹਿ ਤੱਕ ਮਸਲੇ ਨੂੰ ਲਿਜਾਣ ਲਈ ਨਾ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਾ ਸਕੀ, ਜੇ ਗ੍ਰਿਫਤਾਰੀ ਹੁੰਦੀ ਆ ਤਾਂ ਉਹ ਜ਼ਮਾਨਤਾਂ ਲੈ ਕੇ ਨਿਕਲ ਜਾਂਦੇ ਆ, ਨਾ ਇਹਨਾਂ ਦੇ ਮੌਜੂਦਾ ਗੌਰਮੈਂਟ ਦੇ ਵਕੀਲ ਕਾਰਵਾਈ ਕਰ ਰਹੇ ਆ। ਅਤੇ ਅਸੀਂ ਚਾਹੁੰਦੇ ਹਾਂ ਇੱਦਾਂ ਦੀਆਂ ਕਾਰਵਾਈਆਂ ਇਹ ਕਰਨ, ਉਹਨਾਂ ਨੂੰ ਜ਼ਮਾਨਤ ਵੀ ਨਾ ਮਿਲੇ ਕੋਈ ਇੱਦਾਂ ਦੇ। ਲੱਗਦਾ ਆ ਕਿ ਕਿਉਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ, ਜਿਹੜਾ ਡੇਰਾ ਬਾਬਾ ਉਹ ਹੈਗਾ ਆ ਰਾਮ ਰਹੀਮ ਹੈਗਾ ਆ, ਉਹਨੂੰ ਕਿਉਂ ਬਚਾਇਆ ਕਿਉਂ ਜਾ ਰਿਹਾ, ਸਰਕਾਰਾਂ ਵੱਲੋਂ ਕਿਉਂ ਬਚਾਇਆ ਜਾ ਰਿਹਾ? ਜਿਹੜਾ ਸੌਦਾ ਸਾਧਾ ਨਹੀਂ, ਉਹਦਾ ਪੰਜਾਬ, ਹਰਿਆਣਾ, ਕਈ ਸਟੇਟਾਂ ਦੇ ਵਿੱਚ ਵੋਟ ਬੈਂਕ ਬਹੁਤ ਜ਼ਿਆਦਾ ਜੀ, ਜਿਹਨੂੰ ਜਿੱਥੋਂ ਫਾਇਦਾ ਹੁੰਦਾ ਪੋਲੀਟੀਕਲ ਬੰਦੇ ਨੂੰ। ਇਹਨਾਂ ਨੂੰ ਪੰਜਾਬ ਦੇ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਲੱਗਾ ਦੇਗਾ, ਨਹੀਂ ਕਿਸੇ ਧਰਮ ਨਾਲ ਕੋਈ ਲੈਣ ਦੇਣ ਨਹੀਂ ਇਹਨਾਂ ਨੂੰ। ਇਹਨਾਂ ਨੂੰ ਸਿਰਫ ਅਤੇ ਸਿਰਫ ਆਪਣੀ ਕੁਰਸੀ ਤੱਕ, ਆਪਣੇ ਵੋਟ ਬੈਂਕ ਤੱਕ ਮਸਲਾ, ਜਿੱਥੋਂ ਇਹਨਾਂ ਨੂੰ ਵੋਟਾਂ ਮਿਲਣਗੀਆਂ ਇਹ ਉਹਦੇ ਨਾਲ ਖੜਨਗੇ, ਚਾਹੇ ਉਹ ਬੰਦਾ ਕਿੰਨਾ ਹੀ ਗਲਤ ਕਿਉਂ ਨਾ ਹੋਵੇ, ਕਿੰਨਾ ਹੀ ਸਹੀ ਕਿਉਂ ਨਾ, ਉਹਦੀ ਸਪੋਰਟ ਕਰਨਗੇ ਤਾਂ ਕਿ ਉਹਨਾਂ ਦੇ ਜਿਹੜੇ ਵੋਟ ਬੈਂਕ ਉਹਨਾਂ ਦੇ ਮਗਰ ਲੱਗਦਾ, ਉਹਨਾਂ ਦੀਆਂ ਵੋਟਾਂ ਵਟੋਰ ਸਕਣ ਅਤੇ ਸੱਤਾ ਜਾ ਸਕਣ, ਸਿਰਫ ਸੱਤਾ ਤੱਕ ਮਤਲਬ ਹੈ ਇਹਨਾਂ ਨੂੰ ਆਪਣੀ ਕੁਰਸੀ ਤੱਕ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸੀਗੇ ਅਜੀਤ ਸਿੰਘ ਜੀ, ਜਿਹੜੇ ਕੋਟ ਕਪੂਰਾ ਗੋਲੀ ਕਾਂਡ ਦੇ ਵਿੱਚ ਜਿਹੜੇ ਜ਼ਖਮੀ ਹੋਏ ਸੀਗੇ, ਜਿਨ੍ਹਾਂ ਦੇ ਗੋਲੀ ਲੱਗੀ ਸੀਗੀ, ਜਿਨ੍ਹਾਂ ਨੇ ਦੱਸਿਆ ਕਿ ਪੀਸਫੁੱਲ ਪ੍ਰੋਟੈਸਟ 'ਤੇ ਕਿਸ
ਇਸ ਵਕਤ ਸਾਡੇ ਨਾਲ ਮੌਜੂਦ ਨੇ ਸੁਖਰਾਜ ਸਿੰਘ ਜੋ ਲਗਾਤਾਰ ਬਹਿਬਲ ਕਲਾਂ ਹੋਵੇ ਜਾਂ ਕੋਟਕਪੂਰਾ ਗੋਲੀਕਾਂਡ ਹੋਵੇ ਉਹਦੇ ਬਾਰੇ ਬੋਲਦੇ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਨਾਲ ਸਰਕਾਰਾਂ ਇਸ ਵਕਤ ਬਹਿਬਲ ਕਲਾਂ ਨੂੰ ਕੋਟਕਪੂਰਾ ਨੂੰ ਆਪਣੇ ਮੁੱਦਿਆਂ ਵਾਸਤੇ ਵਰਤਦੀ ਆਈ ਹੈ, ਉਹਦੇ ਅਗੇਂਸਟ ਤੁਸੀਂ ਬੋਲ ਰਹੇ ਹੋ ਕਿ ਇਹਨਾਂ ਨੂੰ ਨਹੀਂ ਵਰਤਣਾ ਚਾਹੀਦਾ। ਲਗਾਤਾਰ ਜੇ ਸੁਨੀਲ ਜਾਖੜ ਆਉਂਦੇ ਆ, ਨਵਜੋਤ ਸਿੰਘ ਸਿੱਧੂ ਆਉਂਦੇ ਆ, ਕੈਪਟਨ ਅਮਰਿੰਦਰ ਸਿੰਘ ਵੀ ਆਏ ਸੀ, ਸਾਰਿਆਂ ਨੇ ਇਹ ਮੁੱਦਾ ਚੱਕਿਆ ਸੀਗਾ। ਹੁਣ ਤੁਸੀਂ ਕੀ ਕਹਿੰਦੇ ਹੋ, ਜਿਹੜੀ 2022 ਦੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਇਹ ਮੁੱਦਾ ਅੱਗੇ ਆਉਣਾ ਚਾਹੀਦਾ ਹੈ ਕਿ ਨਹੀਂ ਆਉਣਾ ਚਾਹੀਦਾ? ਦੇਖੋ, ਇਹਨੂੰ ਰੋਕਣ ਦੇ ਲਈ ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ, ਇਸ ਮੁੱਦੇ ਨੂੰ 2022 ਦੀਆਂ ਚੋਣਾਂ ਦੇ ਵਿੱਚ ਨਾ ਹੋਏ ਉਹਦੇ ਲਈ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ ਇਹ। ਸੋ ਉਹ ਇਹ ਸੀਗਾ ਕਿ ਜਿਹੜੇ ਲੋਕਾਂ ਨੇ ਤੁਹਾਨੂੰ 6 ਮਹੀਨੇ ਮੰਗਣ 'ਤੇ 5 ਸਾਲ ਦੇ 'ਤੇ, 6 ਮਹੀਨਿਆਂ 'ਚ ਤੁਸੀਂ ਇਨਸਾਫ ਦਿਵਾਉਣ ਦੀ ਗੱਲ ਕੀਤੀ, ਤੁਹਾਨੂੰ ਲੋਕਾਂ ਨੇ 5 ਸਾਲ ਦੇ 'ਤੇ, ਤੁਸੀਂ 5 ਸਾਲ ਲੋਕਾਂ ਦੇ ਵਿਅਰਥ ਕਰਤੇ। ਹੋਰ ਤਾਂ ਪੰਜਾਬ ਦੇ ਬਹੁਤ ਮਸਲੇ ਤੁਸੀਂ ਹੱਲ ਕੀ ਕਰਾਉਣੇ ਸੀ, ਤੁਸੀਂ ਇੱਕ ਬੇਅਦਬੀ ਦਾ ਵੀ ਨਹੀਂ ਹੱਲ ਕਰ ਸਕੇ ਪੰਜਾਬ ਦੇ ਵਿੱਚ, ਪਾਣੀਆਂ ਦਾ, ਨਸ਼ੇ ਦਾ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ, ਪੰਜਾਬ ਦੇ ਵਿੱਚ ਕੋਵਿਡ ਕਰਕੇ ਜਿਹੜਾ ਬਹੁਤ ਲੋਕਾਂ ਦਾ ਕਾਰੋਬਾਰ ਠੱਪ ਹੋ ਗਿਆ ਉਹਦੇ 'ਚ, ਜਾਂ ਹੋਰ 3 ਕਾਨੂੰਨ ਆ ਗਏ ਆ, ਇਹਨਾਂ 'ਤੇ ਤਾਂ ਇਹਦੇ ਕੀ ਹੋਰ ਸਟੈਂਡ ਹੋਣੇ ਸੀ? ਇਹ ਬੇਅਦਬੀ ਨੂੰ ਲੈ ਕੇ ਸਰਕਾਰ ਬਣੀ ਸੀ, ਉਹ ਸਰਕਾਰ ਹੀ ਕਾਮਯਾਬ ਬੇਅਦਬੀ ਦਾ ਜਿਹੜਾ ਦੁਖਾਂਤ ਸੀ ਉਹਦਾ ਹੱਲ ਨਹੀਂ ਦੇ ਸਕੀ, ਤਾਂ ਹੋਰ ਮਸਲੇ ਕਿੱਥੋਂ ਦੇ ਦੂਗੀ? ਇਸੇ ਕਰਕੇ 2022 ਦਾ ਇਹ ਮੁੱਦਾ ਨਾ ਹੋਵੇ, ਇਹਦੇ ਲਈ ਅੱਜ ਅਸੀਂ ਜਿਹੜਾ ਤੁਹਾਡੇ ਸਾਰਿਆਂ ਦੇ ਸਨਮੁੱਖ ਹਾਂ। ਨਵਜੋਤ ਸਿੰਘ ਸਿੱਧੂ ਆਏ ਨੇ, ਉਹਨਾਂ ਨੇ ਵੀ ਪ੍ਰਧਾਨਗੀ ਚੱਕਣ ਤੋਂ ਪਹਿਲਾਂ ਇਹ ਸਹੁੰ ਖਾਧੀ ਕਿ ਬਹਿਬਲ ਕਲਾਂ ਅਤੇ ਕੋਟਕਪੂਰਾ ਜਿਹੜਾ ਕਾਂਡ ਹੈਗਾ ਇਹਨਾਂ ਦੋਨਾਂ ਨੂੰ ਸੋਲਵ ਕੀਤਾ ਜਾਏਗਾ, ਇਹ ਐਂਡਲੇ 6 ਮਹੀਨਿਆਂ ਦਾ ਕੰਮ ਰਹੇਗਾ। ਕੀ 4.5 ਸਾਲਾਂ 'ਚ ਨਹੀਂ ਹੋਇਆ, 6 ਮਹੀਨਿਆਂ 'ਚ ਨਵਜੋਤ ਸਿੰਘ ਸਿੱਧੂ ਕਰ ਸਕਦੇ ਨੇ? ਨਵਜੋਤ ਸਿੰਘ ਸਿੱਧੂ ਨੂੰ ਪਹਿਲੀ ਕੈਬਨਿਟ 'ਚ ਪਤਾ ਲੱਗ ਗਿਆ ਸੀ, ਹਿੰਦੁਸਤਾਨ ਟਾਈਮਸ ਅਖਬਾਰ ਦੀ ਜਿਹੜੀ ਖਬਰ ਆ ਉਹਦੇ 'ਚ ਨਵਜੋਤ ਸਿੰਘ ਸਿੱਧੂ ਵੱਲੋਂ ਦੱਸਿਆ ਗਿਆ ਸੀਗਾ ਕਿ 4.5 ਸਾਲ ਟੱਪਣਗੇ ਚੁੱਪ ਕੀਤਿਆਂ, ਕਿ ਲਾਸਟ ਵਾਲੇ 6 ਮਹੀਨਿਆਂ ਦੇ ਵਿੱਚ ਜਿਹੜਾ ਕੈਪਟਨ ਸਾਹਿਬ ਇਹਦਾ ਹੱਲ ਕਰਨਗੇ, ਉਹਨਾਂ ਨੇ ਪਹਿਲੀ ਕੈਬਨਿਟ ਦੀ ਗੱਲ ਹੈ। 4.5 ਸਾਲ ਫਿਰ ਉਹ ਚੁੱਪ ਕਿਉਂ ਰਹਿੰਦੇ ਆ? ਜੇ ਉਹ ਇੰਨਾ ਹੀ ਪੰਜਾਬ ਦਾ ਦਰਦ ਰੱਖਦੇ ਸੀਗੇ ਤਾਂ ਉਦੋਂ ਬੋਲਦੇ, ਉਦੋਂ ਦਾ 2 ਸਾਲ ਸੈੱਟ ਕੰਮ ਕਰਦੀ ਰਹੀ ਆ। ਕਦੇ ਤਾਂ ਕੰਵਰ ਵਿਜੇ ਪ੍ਰਤਾਪ ਹੋਣੀ ਨਵਜੋਤ ਸਿੱਧੂ ਨੂੰ ਗਲਤ ਕਹਿ ਰਹੇ ਆ, ਅੱਜ ਉਹ ਭਰਾ ਬਣ ਰਹੇ ਆ। ਸੋ ਸਾਰੀ ਰਾਜਨੀਤਿਕ ਪਲੈਨ ਆ ਅਤੇ ਰਾਜਨੀਤਿਕ ਲੋਕ, ਮੈਂ ਸਮਝਦਾ ਇਹਨਾਂ ਨੂੰ ਕਿਸੇ ਦੇ ਜਾਨ ਨਾਲ ਕੋਈ ਦਰਦ ਨਹੀਂ ਆ, ਇਹਨਾਂ ਨੂੰ ਗੁਰੂ ਦੀ ਬੇਅਦਬੀ ਨਾਲ ਕੋਈ ਦਰਦ ਨਹੀਂ ਆ। ਹਾਂ, ਜੇ ਕਹਿੰਦੇ ਆ ਰੌਲਾ ਪਾਉਂਦੇ ਆ, ਲੋਕ ਕਹਿੰਦੇ ਆ ਵੀ ਕਰਵਾ ਦੇਣਗੇ, ਕਰਵਾ ਕੇ ਆ ਜਾਣ, ਮੈਂ ਉਹਨਾਂ ਦਾ ਦੋਨੇ ਹੱਥ ਨਾਲ ਸਵਾਗਤ ਕਰੂੰਗਾ, ਆਪ ਜਾ ਕੇ ਉਹਨਾਂ ਦਾ ਸਵਾਗਤ ਕਰੂੰਗਾ ਕਿ ਉਹਨਾਂ ਨੇ ਇਸ ਇਸ਼ੂ ਦੇ ਉੱਤੇ ਜਿਹੜਾ ਚੰਗਾ ਕੰਮ ਕੀਤਾ। ਪਿਛਲੀ ਜਿਹੜੀ ਇਹਦੀ SIT ਨੇ ਇਹਦੀ ਰਿਪੋਰਟ ਕੱਢੀ ਸੀਗੀ ਵਿਜੇ ਕੁੰਵਰ ਪ੍ਰਤਾਪ ਜੀ ਦੇ ਹੇਠ, ਉਹ ਉਸ SIT ਦੀ ਜਿਹੜੀ ਰਿਪੋਰਟ ਹੈਗੀ ਹੈ ਉਹਦੇ ਨਾਲ ਤੁਸੀਂ ਸਹਿਮਤ ਸੀਗੇ? ਦੇਖੋ, ਜਿੰਨੀ ਸਹੀ ਆ, ਸਹਿਮਤ ਆ, ਪਹਿਲਾਂ ਮੈਂ ਕਹਾਂ ਸਹਿਮਤ ਹਾਂ, ਜਿਹੜੀ ਸਹੀ ਸੀ ਉਹ ਕੋਰਟ ਦੇ ਵਿੱਚ ਪੈਂਡਿੰਗ ਪਈ ਆ, ਉਹਦੇ 'ਤੇ ਕਾਰਵਾਈ ਅੱਗੇ ਹੋ ਸਕਦੀ ਆ, ਤਾਂ ਕਿਉਂ ਰੁਕੀ ਹੋਈ ਆ? ਚਾਰਜਸ ਲੱਗਣੇ ਆ, 150-200 ਗਵਾਹ ਭੁਗਤਣੇ ਆ, 3-4 ਮਹੀਨੇ ਉਹਨਾਂ ਨੂੰ ਗਵਾਹੀਆਂ ਭੁਗਤਣ 'ਤੇ ਵੀ ਲੱਗ ਜਾਣਾ। ਸੋ ਉਹਦਾ ਹੱਲ ਆ ਜਿਹੜਾ ਤਕਰੀਬਨ ਜੇ ਕਰਨਾ ਅੱਜ ਚਾਹੁੰ ਤਾਂ 4 ਮਹੀਨੇ ਤਾਂ ਵੈਸੇ ਹੀ ਪ੍ਰੋਟੋਕੋਲ 'ਚ ਹੀ ਲੱਗ ਜਾਣੇ ਆ। ਸੋ ਇਹ ਉਹ ਵੀ ਨਹੀਂ ਕਰ ਰਹੇ, ਜਿਹੜੀ ਗਲਤ ਸੀ ਉਹ ਖਾਰਜ ਹੋ ਗਈ, ਉਹ 'ਤੇ ਨਵੀਂ ਸੈੱਟ ਬਣਾਤੀ ਆ, ਨਵੀਂ ਸੈੱਟ ਬਣ ਗਈ ਆ। ਕੰਮ ਚੰਗਾ ਕਰੇ ਮਾੜਾ ਕਰੇ ਉਹ ਵਾਹਿਗੁਰੂ ਜਾਣਦਾ, ਜਾਂ ਉਹ ਜਾਣਦੇ ਆ ਵੀ ਉਹਨਾਂ ਨੇ ਕਿਹੜੇ ਤਰੀਕੇ ਨਾਲ ਕਰਨਾ, ਭਾਵੇਂ ਉਹ ਉਸ ਤੋਂ ਵੀ ਜ਼ਿਆਦਾ ਇਮਾਨਦਾਰ ਹੋਣ, ਪਰ ਜਿੰਨਾ ਟਾਈਮ ਇਹ ਜੱਜਮੈਂਟ ਚੈਲੰਜ ਨਹੀਂ ਹੁੰਦੀ, ਮਤਲਬ ਇਹਨੂੰ ਖਾਰਜ ਨਹੀਂ ਕਰਾਇਆ ਜਾਂਦਾ, ਨਵੇਂ ਸਮਝੌਤੇ ਸਹੀ ਨਹੀਂ ਆਉਣਗੇ। ਨਵੀਂ ਜਿਹੜੀ ਸਿੱਟ ਬਣੀ ਹੈ ਉਹ 'ਤੇ ਕਿੰਨਾ ਕੁ ਲੱਗਦਾ ਹੈ ਕਿ ਜਿਹੜਾ ਕੰਮ ਉਹ ਕਰ ਰਹੀ ਹੈ ਉਹ ਨਾਲ ਤੁਸੀਂ ਸੈਟਿਸਫਾਈਡ ਹੋ? ਉਹ 0 ਆ ਜੀ, ਕੰਮ ਜਿੰਨਾ ਮਰਜ਼ੀ ਕਰ ਲਏ, ਕਿਉਂਕਿ ਜਿਹੜੇ ਨਤੀਜੇ ਕੋਰਟ ਨੇ ਦੇਣੇ ਆ ਤਾਂ ਜਿਹੜਾ ਮਤਲਬ ਮੁਲਜ਼ਮ ਆ, ਦੋਸ਼ੀ ਆ, ਉਹਦੇ ਕੋਲ ਬਚਣ ਦਾ ਰਾਹ ਜਿਹੜਾ ਕੋਰਟ ਹੈਗਾ ਉਹ ਉਸੇ ਜੱਜਮੈਂਟ ਨੂੰ ਲਾ ਕੇ ਬਾਹਰ ਆ ਜਾਊਗਾ। ਅਕਾਲੀ ਦਲ ਦੇ ਲਗਾਤਾਰ ਜਿਹੜੇ ਲੀਡਰ ਨੇ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬੁਲਾਇਆ ਜਾਂਦਾ, ਸੁਖਬੀਰ ਸਿੰਘ ਬਾਦਲ ਨੂੰ ਵੀ ਬੁਲਾਇਆ ਜਾਂਦਾ ਉੱਥੇ, ਕਿੰਨਾ ਕੁ ਮੰਨਦੇ ਹੋ ਕਿ ਉਹ ਵੀ ਦੋਸ਼ੀ ਨੇ ਨਾਲ? ਇਹ ਤਾਂ ਪਹਿਲਾਂ ਵੀ ਇਹਨਾਂ ਨੇ 2 ਵਾਰ 3 ਵਾਰ 4 ਵਾਰ ਬੁਲਾ ਲਿਆ, ਪਰ ਨਤੀਜੇ ਨਹੀਂ ਨਾ ਨਿਕਲੇ ਮੈਡਮ ਸਾਨੂੰ। ਜੇ ਨਤੀਜੇ ਨਿਕਲਦੇ ਆ ਤਾਂ ਅਸੀਂ ਫਿਰ ਅੱਜ ਉਹਨਾਂ 'ਤੇ ਗੱਲ ਕਰਦੇ ਹਾਂ। ਬੁਲਾਉਣ ਨੂੰ ਤਾਂ ਸਾਰਿਆਂ ਨੂੰ, 200 ਗਵਾਹ ਬੰਦਾ ਪਰੇਸ਼ਾਨ ਤਾਂ ਉਹਨਾਂ ਨੂੰ ਕਰ ਰਹੇ ਆ, ਕਿਉਂਕਿ ਉਹਨਾਂ ਨੇ ਤਾਂ ਮੁੱਕਰਨਾ ਵੀ ਨਹੀਂ। ਜਿਹੜੇ ਗਵਾਹ ਜਿਨ੍ਹਾਂ ਦੇ ਸਾਹਮਣੇ ਹੋਇਆ, ਸਾਡੇ ਮੇਰੇ ਬਾਪੂ ਦੇ ਗੋਲੀ ਵੱਜੀ, ਮੇਰੇ ਭਰਾ ਦੇ ਸਾਹਮਣੇ ਵੱਜੀ ਆ, ਤਾਂ ਮੇਰਾ ਭਰਾ ਕਿਵੇਂ ਕਹੂਗਾ ਵੀ ਨਹੀਂ ਮਰੀ ਨੇ? ਉਹ ਕਦੇ ਨਹੀਂ ਮੁੱਕਰੂਗਾ, ਕਿਉਂਕਿ ਉਹਦੇ ਪਿਓ ਦਾ ਕਤਲ ਸਾਹਮਣੇ ਹੋਇਆ, ਇਹਨਾਂ ਦੇ ਮੁੰਡੇ ਦੇ ਗੋਲੀ ਵੱਜਦੀ ਆ, ਜਿਹੜੇ ਵੇਂਦੇ ਉਹ ਕਿਵੇਂ ਮੁੱਕਰਨਗੇ? ਸੋ ਇਹ ਰਾਜਨੀਤਿਕ ਸਟੰਟ ਮਾਰ ਰਿਹਾ, ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ, ਇਹਨਾਂ ਨੇ ਕੱਢਣਾ ਕੁਛ ਨਹੀਂ ਆ। ਸੋ ਇਸੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੀਆਂ ਰਾਜਨੀਤੀ ਦੇ ਵਿੱਚੋਂ ਇਹ ਮੁੱਦਾ ਨਾ ਆਵੇ। ਇਹ ਸੀਗੇ ਸੁਖਰਾਜ ਸਿੰਘ ਜਿਹੜੇ ਬੋਲ ਰਹੇ ਨੇ, ਬਹਿਬਲ ਕਲਾਂ ਹੋਵੇ ਭਾਵੇਂ ਕੋਟਕਪੂਰਾ ਗੋਲੀਕਾਂਡ ਹੋਵੇ, ਇਹਨਾਂ ਦੋਨਾਂ ਮੁੱਦਿਆਂ ਨੂੰ 2022 ਦੀਆਂ ਚੋਣਾਂ ਦੇ ਵਿੱਚ ਸਰਕਾਰਾਂ ਨੂੰ ਚੱਕਣ ਦਾ
कोई अधिकार नहीं है। जेकर जिनी पिछे सियासत देखी जाए इन्होंने सिर्फ फायदा चक्या या काम कोई नहीं किया है। इस तरीके जिहड़े होर जिहड़े इन्हां दे नाल लोक ने जिहड़े कह रहे ने जिहड़े आए विटनेस ने वो किवें मुकरनगे जेकर जिहड़ी पुलिस हैगी है जिहड़ी SIT हैगी है काम करना चाहे जिहड़े आए विटनेस ने वो इन्हां दे नाल खड़े ने मोहरे आणगे जेकर जिहड़ी SIT हैगी है वो चज नाल काम करना चाहे। इन्होंने ये भी कहा है कि जिहड़ी नवीं SIT बनी है वो जीरो हैगी है काम करन दे विच। कैमरामैन राजेश दे नाल अनुजा शर्मा देश प्रदेश TV चंडीगढ़।